ਜੈ ਸ਼ਿਵ ਸ਼ੰਕਰ। ਉੱਠਦੇ ਵੇਲੇ ਖਾਧੀਆਂ ਦਵਾਈਆਂ, ਤਬੀਅਤ ਖਰਾਬ ਲੱਗ ਰਹੀ ਸੀ, ਗਲਾ ਫੜ ਲਿਆ ਸੀ, ਪਤਾ ਨਹੀਂ ਗਰਮੀ ਕਰਕੇ, ਪਤਾ ਨਹੀਂ ਹੁਣ ਤਾਂ ਹੋ ਗਈ। ਫਿਰ ਜਾਣਾ ਸੀ ਬਿਨਾਂ ਨਹਾਤੇ ਧੋਤੇ, ਇੱਕ ਤਾਂ ਬੁਖਾਰ ਚੜਿਆ ਹੋਇਆ ਸੀ। ਫਿਰ ਇੱਦਾਂ ਹੀ ਨਿਕਲੇ ਕੋਲਡ ਕਾਫੀ ਚੱਕ ਕੇ ਆਪਣੀ, ਕੰਮ ਜਾਣਾ ਸੀ ਉਹ ਕਰਕੇ ਪਹੁੰਚੇ ਭਟੂਰੇ ਛੋਲੇ ਖਾਣ। ਤੇ ਖਾ ਪੀ ਕੇ ਫਿਰ ਯਾਰ ਦੋਸਤ ਮਿਲਣਗੇ, ਉੱਥੋਂ ਫਰੀ ਹੋਏ ਖਾਧੇ ਅੰਡੇ ਉਬਾਲ ਕੇ। ਫਿਰ ਉਸ ਤੋਂ ਬਾਅਦ ਯਾਰ ਦੋਸਤ ਆ ਗਿਆ, ਫਿਰ ਆਪਾਂ ਉਹਨਾਂ ਗੇੜੀ ਮਾਰਦੇ ਹੋਏ ਰੈੱਡ ਲਾਈਟਾਂ 'ਤੇ ਖੜ੍ਹੇ ਸੀ, ਜ਼ੈਬਰਾ ਕ੍ਰੋਸਿੰਗ 'ਤੇ। ਫਿਰ ਆਪਣੀ ਜਨਤਾ ਉੱਪਰ ਖੜ੍ਹੀ ਸੀ ਜ਼ੈਬਰਾ ਕ੍ਰੋਸਿੰਗ 'ਤੇ, ਅੱਖਾਂ ਲਈ ਨਹੀਂ ਆ ਸਕਦੀ ਆਪਣੀ ਜਨਤਾ ਨੂੰ। ਫਿਰ ਯਾਰ ਦੋਸਤ ਨਾਲ ਗੱਡੀ 'ਚ ਬਹਿ ਕੇ ਨਿਕਲੇ। ਅੱਜ ਦਾਰੂ ਦਾ ਸੀਨ ਸੀਗਾ, ਉਹ ਚਿਪਸ ਚੁਪਸ ਫੜੇ। ਫਿਰ ਘਰ ਜਾਣ ਤੋਂ ਪਹਿਲਾਂ ਮਾਤਾ ਸ਼੍ਰੀ ਲਈ ਆਈਸਕ੍ਰੀਮਾਂ ਲਿੱਤੀਆਂ। ਉਸ ਤੋਂ ਪਹੁੰਚੇ ਘਰੇ, ਤਾਸ਼ ਤੂਸ਼ ਖੇਡੀ, ਮਿੱਠੇ ਮਿੱਠੇ ਪੈਗ ਲਾਏ ਅਤੇ ਦਿਨ ਆਪਣਾ ਕੀਤਾ ਖਤਮ। ਜੈ ਸ਼ਿਵ।